ਤੇ ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਮੁੜ ਤੋਂ ਮੈਂ ਸਵਾਗਤ ਕਰਦਾ ਤੇ ਅੱਜ ਅਸੀਂ ਵਿਚਾਰ ਵਟਾਂਦਰਾ ਕਰ ਰਹੇ ਹਾਂ ਆਮ ਆਦਮੀ ਪਾਰਟੀ। ਆਮ ਦਾ ਮਤਲਬ ਕਿ ਬਿਲਕੁਲ ਅਸੀਂ ਆਮ ਹੈ, ਬਿਲਕੁਲ ਬੇਸਿਕ ਹਾਂ ਅਸੀਂ, ਔਰ ਸਾਡੀ ਪਾਰਟੀ ਹੈ ਪੰਜਾਬ ਦੇ ਵਿੱਚ, ਜੋ ਕਿ ਹੁਣ ਝਾੜੂ ਜਿਹੜਾ ਤੀਲਾ ਤੀਲਾ ਤਾਂ ਹੋ ਹੀ ਚੁੱਕਿਆ ਸੀ, ਬਿਖਰ ਤਾਂ ਚੁੱਕਿਆ ਹੀ ਸੀਗਾ, ਲੇਕਿਨ ਹੁਣ ਕੀ ਬਣੇਗਾ ਪੰਜਾਬ ਦਾ, ਹੁਣ ਕਿਸ ਤੋਂ ਆਸ ਲਗਾਈ ਜਾਏ? ਜੋ ਆਸ ਪਹਿਲਾਂ ਦੂਜੀਆਂ ਸਰਕਾਰਾਂ ਦੇ ਉੱਤੇ ਸੀਗੀਆਂ ਕਿ ਉਹ ਸਰਕਾਰਾਂ ਆਪਣੇ ਉਨ ਸੁਪਨਿਆਂ ਨੂੰ, ਜੋ ਕਿ ਤੁਹਾਡੇ ਸੁਪਨੇ ਨੇ ਪੰਜਾਬ ਦੇ ਵਿੱਚ ਵਸਦੇ ਵਸਨੀਕਾਂ ਦੇ ਸੁਪਨੇ ਨੇ, ਉਹਨੂੰ ਪੂਰਾ ਕਰ ਰਹੀ ਹੈ ਕਿ ਨਹੀਂ ਕਰ ਰਹੀ? ਹੁਣ ਉਹ ਆਸ ਪੰਜਾਬ ਦੇ ਵਿੱਚ ਕਿਸ ਤੋਂ ਲਗਾਈ ਜਾਏ, ਕਿਉਂਕਿ ਇੰਟਰਨਲ ਪ੍ਰੋਬਲਮ ਕਾਰਨ, ਆਪਣੀ ਆਪਸੀ ਝਗੜੇ ਕਾਰਨ ਆਮ ਆਦਮੀ ਪਾਰਟੀ ਨੇ ਆਪਣੇ ਆਪ ਨੂੰ ਤੀਲਾ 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 ਕਰ ਲਿਆ। ਔਰ ਕੀ ਕੁਝ ਇਸ ਟਾਈਮ ਸਿਆਸੀ ਗਲਿਆਰਿਆਂ ਦੇ ਵਿੱਚ ਔਰ ਮੀਡੀਆ ਦੀ ਬਾਲਕਨੀ ਦੇ ਵਿੱਚ ਚੱਲ ਰਿਹਾ, ਕੀ ਗੁਫ਼ਤਗੂ ਹੋ ਰਹੀ ਹੈ ਸ਼ਾਮ ਨੂੰ, ਜਦ ਦੋ ਚਾਰ ਪੱਤਰਕਾਰ ਆਪਸ 'ਚ ਬੈਠਦੇ ਨੇ ਔਰ ਜਦ ਦੋ ਚਾਰ ਸਿਆਸੀ ਆਗੂ ਆਪਸ 'ਚ ਸ਼ਾਮ ਨੂੰ ਟੇਬਲ ਦੇ ਉੱਤੇ ਚਾਹ ਪੀਂਦੇ ਨੇ, ਅਤੇ ਕੀ ਗੱਲਾਂ ਹੁੰਦੀਆਂ ਉਹਨਾਂ ਟੇਬਲਾਂ ਦੇ ਉੱਤੇ, ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਅਮਿਤ ਸ਼ਰਮਾ ਮੇਰੇ ਨਾਲ ਮੌਜੂਦ ਨੇ, ਨਿਰਪੱਖ ਪੱਤਰਕਾਰੀਤਾ ਕਰਦੇ ਨੇ ਪੰਜਾਬ ਦੇ ਵਿੱਚ, ਅੱਜ ਸਾਡੇ ਨਾਲ ਫੋਨ ਲਾਈਨ 'ਤੇ ਮੌਜੂਦ ਨੇ। ਅਮਿਤ, ਸਭ ਤੋਂ ਪਹਿਲਾਂ ਤੁਹਾਡਾ ਓਪਨਿੰਗ ਕਮੈਂਟ, ਆਮ ਆਦਮੀ ਪਾਰਟੀ ਦਾ ਝਾੜੂ ਦਾ ਤੀਲਾ ਤੀਲਾ ਹੋਇਆ ਸੀਗਾ, ਹੁਣ ਬਿਖਰ ਵੀ ਚੁੱਕਿਆ। ਬਿਲਕੁਲ ਬਿਲਕੁਲ ਹਰਕਿਰਤ, ਬਿਲਕੁਲ ਇਹਦੇ ਵਿੱਚ ਦੋ ਰਾਏ ਨਹੀਂ ਹੈ ਵੀ ਜਿਹੜਾ ਤੀਲਾ ਤੀਲਾ ਜਿਹੜਾ ਬਿਖਰ ਚੁੱਕਿਆ। ਬੜਾ ਜ਼ੋਰ ਲਗਾਇਆ ਸੀਗਾ ਸੁਖਪਾਲ ਖਹਿਰਾ ਨੇ, ਜਿਹੜੀ ਓਪੋਜੀਸ਼ਨ ਦੀ ਡਿਊਟੀ ਉਹਨਾਂ ਨੂੰ ਲਗਾਈ ਗਈ ਸੀ, ਤਾਂ ਬੜੀ ਵੱਡੀ ਬੇਬਾਕ ਤਰੀਕੇ ਨਾਲ ਉਹਨੇ ਆਪਣੀ ਡਿਊਟੀ ਨਿਭਾਈ ਹੈ। ਪੰਜਾਬ ਦੇ ਮੁੱਦੇ ਹੁਣ ਪੂਰੇ, ਜਿੰਨੀ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਜਿੰਨੀ ਮਿਹਨਤ ਉਹਨਾਂ ਨੇ ਕੀਤੀ ਹੈ ਜਾਂ ਜਿੰਨਾ ਉਹ ਮੀਡੀਆ ਦੀ ਸੁਰਖੀਆਂ ਦੇ ਵਿੱਚ ਰਹੇ ਨੇ, ਉਹਨੇ ਕੋਈ ਵੀ ਲੀਡਰ ਅਜੇ ਤੱਕ ਨਹੀਂ ਹੋਣੇ, ਕਿਉਂਕਿ ਆਮ ਆਦਮੀ ਪਾਰਟੀ ਦੀ ਜਦੋਂ ਓਪੋਜੀਸ਼ਨ ਦਾ ਲੀਡਰ ਬਣਾਇਆ ਗਿਆ ਉਹਨਾਂ ਨੂੰ, ਤਾਂ ਲਗਾਤਾਰ ਉਹ ਪੰਜਾਬ ਦੇ ਜਿਹੜੇ ਮੁੱਦੇ ਚੱਕਦੇ ਰਹੇ ਆ। ਨਾਲ ਹੀ ਮੈਂ ਇਹਦੇ ਵਿੱਚ ਇੱਕ ਗੱਲ ਹੋਰ ਦੱਸਣਾ ਚਾਹੂੰਗਾ ਕਿ ਜਿਹੜੇ ਉਹਨਾਂ ਦੇ ਸਭ ਤੋਂ ਵੱਡਾ ਜਿਹੜਾ ਉਹਨਾਂ ਨੂੰ ਹਟਾਉਣ ਦਾ ਕਾਰਨ ਇੱਕ ਇਹ ਵੀ ਹੈਗਾ ਕਿ ਉਹ ਬਹੁਤ ਜ਼ਿਆਦਾ ਇੱਕ ਵੱਡੀ ਸ਼ਖਸੀਅਤ ਬਣਦੇ ਆ ਰਹੇ ਸੀ, ਕਿਉਂਕਿ ਲਗਾਤਾਰ ਜਿਵੇਂ ਆਮ ਆਦਮੀ ਪਾਰਟੀ ਦਾ ਜਾਂ ਬੈਕਗਰਾਊਂਡ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਵੀ ਪਾਰਟੀ ਦੇ ਪੰਜਾਬ ਦੇ ਸੁੱਚਾ ਸਿੰਘ ਛੋਟੇਪੁਰ ਸੀ, ਉਹਨਾਂ ਨੂੰ ਵੀ ਹਟਾਇਆ ਗਿਆ, ਦੇਖੋ ਇੱਕੋਦਮ ਪੂਰੀ ਕੰਪੇਨਿੰਗ ਕਰਦੇ ਕਰਦੇ ਐਨ ਮੌਕੇ ਤੇ ਹਟਾ ਦਿੱਤਾ ਗਿਆ। ਦੂਜੀ ਗੱਲ, ਜਦੋਂ ਸੁਖਪਾਲ ਖਹਿਰਾ ਪੂਰੀ ਮਿਹਨਤ ਨਾਲ ਕਰਦੇ ਰਹੇ ਆ, ਕਾਂਗਰਸ ਰਹੇ ਆ, ਉਦੋਂ ਵੀ ਪੂਰਾ ਤਸੱਲੀ ਨਾਲ ਕੰਮ ਕੀਤਾ, ਹੁਣ ਵੀ ਤਸੱਲੀ ਨਾਲ ਕੰਮ ਕਰ ਰਹੇ ਸੀ, ਤਾਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਉਹਨਾਂ ਨੂੰ ਹਟਾ ਦਿੱਤਾ ਗਿਆ। ਨਾਲੇ ਇਹ ਜਿਹੜਾ ਪਾਰਟੀ, ਜਿਹੜੀ ਆਮ ਆਦਮੀ ਪਾਰਟੀ ਦੀ ਗੱਲ ਆਪਾਂ ਕਰ ਰਹੇ ਹਾਂ, ਜਿਹੜਾ ਇੱਕ ਕੇਜਰੀਵਾਲ ਨੂੰ ਤਾਨਾ ਸ਼ਾਹ ਵੀ ਕਿਹਾ ਜਾ ਰਿਹਾ, ਜਿਹੜੀ ਆਮ ਤੌਰ ਤੇ ਪੱਤਰਕਾਰਾਂ 'ਚ ਗੱਲ ਹੋ ਰਹੀ ਹੈ ਜਾਂ ਆਮ ਜਿਹੜੇ ਲੋਕ ਹੈ ਉਹ ਗੱਲ ਕਰ ਰਹੇ ਆ, ਤਾਂ ਬੜਾ ਇੱਕ ਜਿਹੜਾ ਇਹ ਫੈਸਲਾ ਲਿੱਤਾ ਗਿਆ, ਇਹਨੂੰ ਬੜਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਪਾਰਟੀ ਦੇ ਜਿਹੜੇ ਲੀਡਰ ਹੈਗੇ ਆ, ਉਹ ਬੜਾ ਰਿਵਾਜ ਚੱਲ ਪਿਆ ਭਾਰਤ ਦੇ ਵਿੱਚ ਤਾਨਾ ਸ਼ਾਹ, ਹੁਣ ਜਿਹੜਾ ਪਾਰਟੀ ਦਾ ਅਹੁਦੇ ਵੱਡਾ ਅਹੁਦੇਦਾਰ ਹੈ ਉਹਨੂੰ ਹਰ ਕੋਈ ਕਹਿੰਦਾ ਕਿ ਤਾਨਾ ਸ਼ਾਹ ਹੋ ਗਿਆ। ਕੇਜਰੀਵਾਲ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਇਹਨਾਂ ਦਾ ਫੈਸਲਾ ਲਿੱਤਾ ਗਿਆ, ਇਸ ਤੋਂ ਪਹਿਲਾਂ ਵੀ ਜਿਹੜੇ ਲੀਡਰ ਨੇ ਉਹ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਪਹਿਲਾਂ ਵੀ ਜਿਹੜੇ ਲੀਡਰ ਹੈ ਉਹਨਾਂ ਨੂੰ ਜਿਹੜੇ ਵੀ ਚਿਹਰੇ ਅੱਗੇ ਵੱਧਦੇ ਆ ਪੰਜਾਬ ਦੀ ਜਿਹੜੀ ਰਾਜਨੀਤੀ ਉਹਦੇ ਵਿੱਚ ਅੱਗੇ ਆਉਂਦੇ ਆ, ਤਾਂ ਲਾਜ਼ਮੀ ਉਹਨਾਂ ਨੂੰ ਕੇਜਰੀਵਾਲ ਨੇ ਜਿਹੜਾ ਪਹਿਲਾਂ ਵੀ ਝਟਕਾ ਦਿੱਤਾ, ਤੇ ਹੁਣ ਉਹੀ ਜਿਹੜਾ ਕੁਛ ਹੈਗਾ ਉਹ ਸੁਖਪਾਲ ਇਹਦੇ ਨਾਲ ਹੋਇਆ। ਸੁਖਪਾਲ ਖਹਿਰਾ ਨਾਲ ਇੱਕ ਬੜੀ ਵੱਡੀ ਇਹ ਕਹਿ ਸਕਦੇ ਹਾਂ ਕਿ ਉਹਨਾਂ ਦੀ ਇੱਕ ਲੜਾਈ ਜਿਹੜੀ ਚੱਲਦੀ ਪਈ ਸੀ ਓਪੋਜੀਸ਼ਨ ਦੇ ਵੱਲੋਂ, ਜਿਹੜਾ ਉਹ ਆਪਣੀ ਡਿਊਟੀ ਨਿਭਾ ਰਹੇ ਸੀ, ਉਹਦੇ ਬੜੀ ਇੱਕ ਮੂੰਹ ਦੀ ਖਾਣੀ ਕਹੀ ਆਪਾਂ ਇਹ ਕਹਿ ਸਕਦੇ ਹਾਂ ਕਿ ਸੁਖਪਾਲ ਖਹਿਰਾ ਨੂੰ ਪੂਰਾ ਜ਼ੋਰ ਲਾਇਆ ਉਹਨਾਂ ਨੇ ਪਾਰਟੀ ਵਾਸਤੇ, ਪਰ ਕੁਛ ਨਹੀਂ ਮਿਲਿਆ। ਇਹਦੇ ਵਿੱਚ ਮੈਂ ਇੱਕ ਗੱਲ ਹੋਰ ਦੱਸਣਾ ਚਾਹੂੰਗਾ, ਸੁਖਪਾਲ ਖਹਿਰਾ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਚੰਡੀਗੜ੍ਹ ਦੇ ਵਿੱਚ, ਨਾਲ ਉਹਨਾਂ ਦੇ 9 MLA ਸੀਗੇ ਜਿਹਨਾਂ ਨੇ ਇਸ ਫੈਸਲੇ ਦੇ ਉੱਤੇ ਪੁਨਰ ਵਿਚਾਰ ਕਰਨ ਵਾਸਤੇ ਗੱਲ ਕੀਤੀ ਕਿ ਇਹਨੂੰ ਦੁਬਾਰਾ ਰਿਵਾਈਜ਼ ਕੀਤਾ ਜਾਵੇ ਜਿਹੜਾ ਇਹ ਕੇਜਰੀਵਾਲ ਨੇ ਫੈਸਲਾ ਲਿੱਤਾ। ਇੱਕੋਦਮ ਟਵੀਟ ਕਰਕੇ ਸਿਸੋਦੀਆ ਨੇ ਜਿਹੜਾ ਕਹਿ ਦਿੱਤਾ ਕਿ ਜਿਹੜਾ ਸੁਖਪਾਲ ਖਹਿਰਾ ਨੂੰ ਹਟਾਇਆ ਗਿਆ, ਸੁਖਪਾਲ ਖਹਿਰਾ ਨੂੰ ਖੁਦ ਵੀ ਨਹੀਂ ਪਤਾ ਸੀਗਾ ਕਿ ਉਹਨਾਂ ਨੂੰ ਜਿਹੜਾ ਹਟਾਇਆ ਜਾ ਚੁੱਕਿਆ। ਜਦੋਂ ਮੀਡੀਆ ਦੇ ਸੀਨੀਅਰ ਜਿਹੜੇ ਪੱਤਰਕਾਰ ਹੈ ਉਹਨਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੂੰ ਖੁਦ ਵੀ ਨਹੀਂ ਪਤਾ ਸੀ ਵੀ ਆਹ ਕੁਛ ਹੋ ਚੁੱਕਿਆ। ਜਿਹੜੀ ਕੱਲ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਚੰਡੀਗੜ੍ਹ ਦੇ ਵਿੱਚ, ਉੱਥੇ ਸਭ ਤੋਂ ਵੱਡੀ ਮੰਗ ਜਿਹੜੀ ਇਹੀ ਉੱਠੀ ਹੈ ਕਿ ਕੇਜਰੀਵਾਲ ਜਿਹੜੇ ਉਹ ਇਸ ਜਿਹੜਾ ਫੈਸਲਾ ਇਹਨੂੰ ਦੁਬਾਰਾ ਇਹਦੇ ਤੇ ਵਿਚਾਰ ਕਰਨ, ਕਿਉਂਕਿ ਪਾਰਟੀ ਪਹਿਲਾਂ ਹੀ ਬੜੇ ਨੁਕਸਾਨ ਪੰਜਾਬ ਦੇ ਵਿੱਚ ਝੇਲ ਚੁੱਕੀ ਹੈ, ਤੇ ਹੁਣ ਇਸ ਫੈਸਲੇ ਤੋਂ ਬਾਅਦ ਇੱਕ ਵੱਡਾ ਨੁਕਸਾਨ ਹੋਰ ਹੋਊਗਾ। ਕਿਉਂਕਿ ਹਰਪਾਲ ਚੀਮਾ ਦੀ ਗੱਲ ਕੀਤੀ ਜਾਵੇ ਤਾਂ ਹਰਪਾਲ ਚੀਮਾ ਦੀ ਕੋਈ ਵੱਡੀ ਬੈਕਗ੍ਰਾਉਂਡ ਜਿਹੜੀ ਹੈਗੀ ਹੈ ਉਹ ਪੋਲਿਟਿਕਸ ਨਹੀਂ। ਉਹ ਤਾਂ ਇਹ ਤਰਕ ਦਿੰਦੇ ਨੇ ਕਿ ਇੱਕ ਦਲਿਤ ਚਿਹਰਾ ਤੇ ਲੋਕ ਸਭਾ ਚੋਣਾਂ ਦੇ ਵਿੱਚ ਦਲਿਤ ਚਿਹਰੇ ਨੂੰ ਚਿਹਰਾ ਬਣਾਇਆ ਗਿਆ ਵਿਰੋਧੀ ਧਿਰ ਦਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਫਾਇਦਾ ਮਿਲ ਸਕੇ। ਔਰ ਇਹ ਵੀ ਕਿਆਸ ਲਗਾਏ ਜਾ ਰਹੇ ਨੇ, ਮੀਡੀਆ ਰਿਪੋਰਟਸ ਇਹ ਵੀ ਦੱਸ ਰਹੀ ਹੈ, ਇਹ ਵੀ ਤਰਕ ਸਾਹਮਣੇ ਆ ਰਿਹਾ ਕਿ
ਕਾਂਗਰਸ ਔਰ ਆਮ ਆਦਮੀ ਪਾਰਟੀ ਦੋਨੋਂ ਰਲ ਕੇ ਲੋਕ ਸਭਾ ਚੋਣਾਂ ਵੀ ਲੜ ਸਕਦੀਆਂ ਹਨ, ਆਪਸੀ ਸਹਿਮਤੀ ਚੱਲ ਰਹੀ ਹੈ ਅੰਦਰ ਖਾਤੇ। ਜੀ ਬਿਲਕੁਲ, ਇਹ ਵੀ ਜਿਹੜਾ ਸਭ ਤੋਂ ਵੱਡੀ ਗੱਲ ਜਿਹੜੀ ਇਹ ਵੀ ਸਾਹਮਣੇ ਆ ਰਹੀ ਹੈ, ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਦਿੱਲੀ ਤੋਂ ਅਲਾਇੰਸ ਦੀ ਗੱਲ ਹੋ ਰਹੀ ਹੈ ਕਿ ਉਸ ਤੋਂ ਮਿਲ ਕੇ ਚੋਣ ਲੜਨਗੇ, ਤੇ ਜੇ ਦਿੱਲੀ ਤੋਂ ਚੋਣ ਲੜਦੇ ਆ ਤਾਂ ਪੰਜਾਬ ਦੇ ਵਿੱਚ ਸੁਖਪਾਲ ਖਹਿਰਾ ਜਿਹੜੇ ਸਭ ਤੋਂ ਵੱਧ ਕਾਂਗਰਸ ਪਾਰਟੀ ਦੇ ਖਿਲਾਫ ਜਿਹੜੇ ਆਵਾਜ਼ ਬੁਲੰਦ ਕਰਦੇ ਨੇ, ਆਪੋਜੀਸ਼ਨ ਚ ਬੈਠੇ ਨੇ, ਤਾਂ ਉਹ ਇੱਕ ਆਪਾਂ ਕਹਿ ਸਕਦੇ ਹਾਂ ਕਿ ਰੋੜਾ ਬਣੇ ਹੋਏ ਸੀਗੇ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ ਉਹਨੂੰ ਲੱਗਦਾ ਸੀ ਜੇਕਰ ਦਿੱਲੀ ਦੇ ਵਿੱਚ ਆਪਾਂ ਇਹ ਅਲਾਇੰਸ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਸੁਖਪਾਲ ਖਹਿਰਾ ਦੇ ਰਵੱਈਏ ਤੇ ਜਿਹੜਾ ਵਿਵਹਾਰ ਹੈਗਾ ਕਾਂਗਰਸ ਦੇ ਪ੍ਰਤੀ, ਇਹ ਅਲਾਇੰਸ ਨਹੀਂ ਹੋ ਸਕਦਾ। ਤਾਂ ਕਿਤੇ ਨਾ ਕਿਤੇ ਇਹ ਵੀ ਦੋ ਰਾਏ ਨਹੀਂ ਹੈ ਕਿ ਜਿਹੜਾ ਸੁਖਪਾਲ ਖਹਿਰਾ ਨੂੰ ਹਟਾਉਣ ਦੇ ਪਿੱਛੇ ਇਹ ਵੀ ਬਹੁਤ ਵੱਡੀ ਇੱਕ ਵਜ੍ਹਾ ਹੋ ਸਕਦੀ ਹੈ। ਹਰ ਬੰਦੇ ਦੇ ਜਿਹੜਾ ਪੱਤਰਕਾਰ ਹੈ ਜਾਂ ਆਮ ਬੰਦੇ ਉਹਨਾਂ ਦੇ ਵੀ ਕਹਿ ਸਕਦੇ ਹਾਂ ਕਿ ਇਹੀ ਗੱਲ ਹੈਗੀ ਹੈ, ਉਹ ਖੁਦ ਜਿਹੜੇ ਲੋਕ ਆ ਉਹ ਵੀ ਕਹਿ ਰਹੇ ਕਿ ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਇਹ ਇਕੱਠੇ ਹੋ ਰਹੇ ਆ ਦਿੱਲੀ ਤੋਂ, ਇਹਨਾਂ ਦੀ ਆਪਸੀ ਸੈਟਿੰਗ ਹੋਈ ਹੋਈ ਹੈ ਵੀ ਇਥੋਂ ਉਹ ਬਾਹਰ ਬਈ ਸੈਟਿੰਗ ਇਸ ਕਰਕੇ ਹੋਈ ਹੈ ਨਾ, ਸੈਟਿੰਗ ਇਸ ਕਰਕੇ ਹੋਈ ਹੈ ਅਮਿਤ ਕਿ ਇੱਥੇ ਸ਼੍ਰੋਮਣੀ ਅਕਾਲੀ ਦਲ ਫਾਇਦਾ ਨਾ ਚੱਕ ਸਕੇ ਔਰ ਉੱਥੇ ਬੀਜੇਪੀ ਫਾਇਦਾ ਨਾ ਚੱਕ ਸਕੇ, ਤਾਂ ਕਿ ਉੱਥੋਂ ਬੀਜੇਪੀ ਨੂੰ ਕਮਜ਼ੋਰ ਕੀਤਾ ਜਾਏ ਔਰ ਇੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾਏ, ਤੇ ਆਪਸੀ ਭਾਈਚਾਰੇ ਦੇ ਕਾਰਨ ਜਿਹੜਾ ਅੰਦਰ ਖਾਤੇ ਚੱਲ ਰਹੀ ਹੈ ਇਹ ਨੁਕਸਾਨ ਜਿਹੜਾ ਇੱਥੇ ਪੰਜਾਬ ਨੂੰ ਹੀ ਭੁਗਤਣਾ ਪਏਗਾ ਨਾ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਭੁਗਤਦੀ ਆ ਰਹੀ ਹੈ, ਪੰਜਾਬ ਦੇ ਲੋਕ ਭੁਗਤਦੇ ਆ ਰਹੇ ਨੇ, ਵਸਨੀਕ ਭੁਗਤਦੇ ਆ ਰਹੇ ਨੇ, ਇਹ ਤਾਂ ਹੋਰ ਫਿਰ ਭੁਗਤਣਾ ਪਏਗਾ ਆਉਣ ਵਾਲੇ ਸਮੇਂ ਦੇ ਵਿੱਚ। ਬਿਲਕੁਲ ਹਰਕੀਰਤ, ਜਿਹੜਾ ਇਹਦਾ ਸਭ ਤੋਂ ਵੱਡਾ ਨੁਕਸਾਨ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਆਮ ਲੋਕਾਂ ਨੂੰ ਹੋਇਆ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਤੀਸਰੀ ਪਾਰਟੀ ਜਿਹੜੀ ਲੋਕਾਂ ਨੂੰ ਇੱਕ ਨਵਾਂ ਰਸਤਾ ਲੱਗਿਆ ਸੀ ਉਹ ਆਮ ਆਦਮੀ ਪਾਰਟੀ ਸੀ, ਪਰ ਜਿਹੜਾ ਅਰਵਿੰਦ ਕੇਜਰੀਵਾਲ ਹੈ ਜੇ ਇਹਨਾਂ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਪਾਰਟੀ ਦੀ ਇਹਨਾਂ ਦੀ ਕੰਪੇਨਿੰਗ ਚੱਲਦੀ ਸੀ ਜਿਵੇਂ ਸੁੱਚਾ ਸਿੰਘ ਛੋਟੇਪੁਰ ਸੀ, ਬੜੀ ਤਰੀਕੇ ਨਾਲ ਪਾਰਟੀ ਨੂੰ ਲੈ ਕੇ ਜਾ ਰਹੇ ਸੀਗੇ, ਉਹ ਕੰਪੇਨਿੰਗ ਬੜੇ ਵੱਡੇ ਸਤਰ ਤੇ ਹੋ ਰਹੀ ਸੀ, ਐਨ ਮੌਕੇ ਦੇ ਉੱਤੇ ਆ ਕੇ ਇਹਨਾਂ ਨੂੰ ਹਟਾਤਾ। ਉਹਨਾਂ ਦੇ ਹਟਾਉਣ ਨਾਲ ਜਿਹੜੀ ਆਮ ਜਿਹੜੇ ਲੋਕ ਸੀਗੇ ਜਿਹੜੇ ਤੀਸਰਾ ਇੱਕ ਫਰੰਟ ਲੱਭਦੇ ਸੀਗੇ ਸਾਨੂੰ ਇੱਕ ਨਵੀਂ ਪਾਰਟੀ ਚਾਹੀਦੀ ਹੈ, ਉਹਨਾਂ ਨੂੰ ਬੜਾ ਵੱਡਾ ਨੁਕਸਾਨ ਹੋਇਆ ਸੀ, ਤੇ ਉਹੀ ਗੱਲ ਹੁਣ ਕੀਤੀ ਗਈ ਹੈ ਜੋ ਪਹਿਲਾਂ ਕੇਜਰੀਵਾਲ ਨੇ ਕੀਤਾ ਸੀ ਉਹੀ ਗੱਲ ਹੁਣ ਕੀਤੀ ਹੈ, ਚੱਲਦੀ ਹੋਈ ਪਾਰਟੀ ਦਾ ਜਿਹੜਾ ਸਿਸਟਮ ਚੱਲ ਰਿਹਾ ਪੂਰਾ, ਲੋਕ ਜਿਹੜੇ ਨਾਲ ਜੁੜੇ ਹੋਏ ਆ। ਇਹਦੇ ਵਿੱਚ ਮੈਂ ਇੱਕ ਗੱਲ ਹੋਰ ਦੱਸਣਾ ਚਾਹੂੰਗਾ ਤੁਹਾਨੂੰ ਜੀ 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 ਅਮਿਤ, ਇੱਕ ਤਰਕ ਹੋਰ ਵੀ ਇੱਥੇ ਸਾਹਮਣੇ ਆਇਆ ਕਿ ਕੰਵਰ ਸੰਧੂ ਨੇ ਵੀ ਆਪਣਾ ਅਸਤੀਫਾ ਦਿੱਤਾ ਬੁਲਾਰੇ ਦੇ ਵੰਜੋਂ, ਔਰ ਇਹ ਵੀ ਮੰਨਿਆ ਜਾ ਰਿਹਾ ਕਿ ਉਹਨਾਂ ਨੇ ਸੁਖਪਾਲ ਖਹਿਰਾ ਕਰਕੇ ਨਹੀਂ ਦਿੱਤਾ, ਉਹਨਾਂ ਨੂੰ ਉਮੀਦ ਸੀ ਕਿ ਉਹਨਾਂ ਨੂੰ ਪਾਰਟੀ ਓਪੋਜੀਸ਼ਨ ਲੀਡਰ ਬਣਾਇਆ ਜਾਏਗਾ। ਜੀ ਬਿਲਕੁਲ, ਬਹੁਤ ਸਾਰੀਆਂ ਜਿਹੜੀ ਖਾਮੀਆਂ ਹੈਗੀਆਂ ਜਿਹੜੀ ਇਸ ਪਾਰਟੀ ਦਾ, ਜਿਹੜਾ ਤੁਸੀਂ ਸਟਾਰਟਿੰਗ ਦੀ ਗੱਲ ਕੀਤੀ ਸੀ ਜਿਹੜਾ ਝਾੜੂ ਆ ਪੰਜਾਬ 'ਚ ਤੀਲਾ ਤੀਲਾ ਹੋ ਚੁੱਕਿਆ, ਇਹਨੂੰ ਕੌਣ ਇਕੱਠਾ ਕਰੇਗਾ, ਵਾਕਈ ਇਹ ਤੀਲਾ ਤੀਲਾ ਹੋਣ ਦੇ ਕਾਰਨ ਜਿਹੜੀ ਆਪਸੀ ਫੁੱਟ ਵੀ ਹੈਗੀ ਹੈ, ਕਿਉਂਕਿ ਜਦੋਂ ਬਲਵੀਰ ਸਿੰਘ ਜਿਹੜੇ ਇਹਨਾਂ ਨੂੰ ਲਗਾਇਆ ਗਿਆ ਸੀ ਇਹਨਾਂ ਨੂੰ ਉੱਥੋਂ ਬਲਵੀਰ ਸਿੰਘ ਨੂੰ ਉਹ ਕਨਵੀਨਰ ਲਗਾਉਣ ਤੋਂ ਬਾਅਦ ਹੀ ਜਿਹੜਾ ਸੁਖਪਾਲ ਖਹਿਰਾ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਟਿਊਨਿੰਗ ਇਹਨਾਂ ਦੇ ਨਾਲ ਨਹੀਂ ਰਲੀ, ਤਾਂ ਉਸ ਤੋਂ ਬਾਅਦ ਜਿਹੜੇ 16 ਇਹਨਾਂ ਦੇ ਬੰਦੇ ਸੀਗੇ ਆਮ ਆਦਮੀ ਪਾਰਟੀ ਦੇ ਉਹਨਾਂ ਨੇ ਆਪਣੇ ਅਸਤੀਫੇ ਵੀ ਦਿੱਤੇ ਸੀ, ਤਾਂ ਲਗਾਤਾਰ ਜਿਹੜਾ ਉਹ ਬਲਵੀਰ ਸਿੰਘ ਨਾਲ ਵਿਵਾਦ ਵੀ ਜਿਹੜਾ ਚੱਲਦਾ ਆ ਰਿਹਾ ਸੀ, ਉਹਦੇ ਕਰਕੇ ਜਿਹੜੀ ਪਾਰਟੀ ਦੀ ਲੀਡਰਸ਼ਿਪ ਨੂੰ ਲੱਗਿਆ ਕਿ ਸੁਖਪਾਲ ਖਹਿਰਾ ਇੱਕ ਵੱਡਾ ਚਿਹਰਾ ਜਿਹੜਾ ਉੱਭਰ ਕੇ ਸਾਹਮਣੇ ਆ ਰਿਹਾ। ਨਾਰਾਜ਼ਗੀ ਮੈਨੂੰ ਅਮਿਤ ਲੱਗਦੀ ਹੈ ਕਿ ਜਦ ਕੇਜਰੀਵਾਲ ਨੇ ਬਿਕਰਮ ਮਜੀਠੀਆ ਤੋਂ ਮਾਫੀ ਮੰਗੀ ਸੀਗੀ, ਉਸ ਤੋਂ ਬਾਅਦ ਇਹ ਜਿਹੜੀ ਆਪਸੀ ਮਤਭੇਦ ਹੈ ਸੁਖਪਾਲ ਖਹਿਰਾ ਦਾ ਔਰ ਕੇਜਰੀਵਾਲ ਦਾ ਉਸੇ ਟਾਈਮ ਤੋਂ ਸ਼ੁਰੂ ਹੋ ਗਿਆ ਸੀਗਾ, ਕਿਉਂਕਿ ਸੁਖਪਾਲ ਖਹਿਰਾ ਨੇ ਨਾਰਾਜ਼ਗੀ ਜਤਾਈ ਸੀਗੀ ਕਿ ਤੁਸੀਂ ਬਿਕਰਮ ਮਜੀਠੀਆ ਤੋਂ ਮਾਫੀ ਕਿਉਂ ਮੰਗੀ ਆ। ਜੀ ਬਿਲਕੁਲ ਹਰਕੀਰਤ, ਸੁਖਪਾਲ ਖਹਿਰਾ ਪੰਜਾਬ ਦੇ ਮੁੱਦਿਆਂ ਦੇ ਨਾਲ ਨਾਲ ਜਿਹੜੀ ਉਹਨਾਂ ਦੀ ਪਾਰਟੀ ਦੀ ਆਪਸੀ ਜਿਹੜੀ ਫੁੱਟ ਹੈਗੀ ਸੀ ਜਾਂ ਆਪਸੀ ਜਿਹੜੀ ਆਮ ਆਦਮੀ ਪਾਰਟੀ ਨੂੰ ਜਿਹੜਾ ਨੁਕਸਾਨ ਹੋ ਰਿਹਾ ਸੀ, ਬੜੇ ਚੰਗੇ ਤਰੀਕੇ ਨਾਲ ਉਹ ਬੋਲਦੇ ਸੀਗੇ ਪੂਰੀ ਸਟੇਜਾਂ ਦੇ ਉੱਪਰ ਆ ਕੇ, ਲਾਈਵ ਹੋ ਕੇ ਵੀ ਉਹਨਾਂ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਨੂੰ ਕਿੱਦਾਂ ਨੁਕਸਾਨ ਹੈਗਾ, ਕੀ ਹੋ ਰਿਹਾ, ਕੀ ਹੋਣਾ ਚਾਹੀਦਾ। ਤਾਂ ਇਹਦੇ ਵਿੱਚ ਬਹੁਤ ਵੱਡਾ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਅਰਵਿੰਦ ਕੇਜਰੀਵਾਲ ਦਾ ਜਿਹੜਾ ਇਹ ਫੈਸਲਾ ਹੈਗਾ ਇਹ ਪੰਜਾਬ ਦੀ ਜਿਹੜੀ ਆਮ ਜਨਤਾ ਉਹਨਾਂ ਦੇ ਜ਼ਰੂਰ ਲੱਕ ਤੋੜ ਰਿਹਾ, ਕਿਉਂਕਿ ਲੋਕਾਂ ਨੂੰ ਬੜੀ ਵੱਡੀ ਉਮੀਦ ਸੀ, ਕਿਸਾਨ ਹੈਗੇ ਆਮ ਲੋਕ ਬਈ। ਬਿਲਕੁਲ, ਮੈਂ ਤਾਂ ਇਸ ਗੱਲ ਨੂੰ ਬਿਲਕੁਲ ਕਹਿੰਦਾ ਸੀ ਔਰ ਕਹਿੰਦਾ ਆ ਰਿਹਾ ਕਿ ਪੰਜਾਬ ਦੇ ਵਸਨੀਕਾਂ ਨੇ ਲੋਕ ਸਭਾ ਚੋਣਾਂ ਦੇ ਵਿੱਚ 2014 ਦੇ ਵਿੱਚ ਕਿੰਨਾ ਸਹਿਯੋਗ ਕੀਤਾ, ਤੁਹਾਨੂੰ 4 ਮੈਂਬਰ ਆਫ ਪਾਰਲੀਮੈਂਟ ਦਿੱਤੇ ਲੋਕ ਸਭਾ ਦੇ ਵਿੱਚ, ਮਤਲਬ ਉਹ ਇੰਨੀ ਵੱਡੀ ਮੈਂ ਕਹਿੰਦਾ ਹਿਮਾਇਤ ਪੰਜਾਬ ਦੇ ਲੋਕਾਂ ਨੇ ਕੀਤੀ ਹੈ ਆਮ ਆਦਮੀ ਪਾਰਟੀ ਦੀ, ਕਿਉਂਕਿ ਉਹਨਾਂ ਨੂੰ ਭਰੋਸਾ ਸੀਗਾ, ਟੁੱਟ ਚੁੱਕੇ ਸੀਗੇ ਪੰਜਾਬ ਦੇ ਲੋਕ, ਥੱਕ ਚੁੱਕੇ ਸੀਗੇ ਦੂਜੀਆਂ ਸਰਕਾਰਾਂ ਤੋਂ, ਥੱਕ ਚੁੱਕੇ ਸੀਗੇ ਲੋਭ ਲੁਆਣੇ ਵਾਦੀਆਂ ਤੋਂ, ਹੁਣ ਉਹਨਾਂ ਨੂੰ ਸੀਗਾ ਕਿ ਚਲੋ ਇਹ ਆਮ ਆਦਮੀ ਪਾਰਟੀ ਸ਼ਾਇਦ ਕੁਝ ਕਰ ਦੇਗੀ। ਇਸੇ ਤਰੀਕੇ ਨਾਲ ਦਿੱਲੀ ਦੇ ਜਿਹੜੇ ਵਸਨੀਕ ਨੇ ਉਹਨਾਂ ਨੇ ਵੀ ਭਰੋਸਾ ਜਤਾਇਆ ਕੇਜਰੀਵਾਲ ਦੇ ਉੱਤੇ। ਕੀ ਤੁਹਾਨੂੰ ਲੱਗਦਾ ਕਿ ਕੇਜਰੀਵਾਲ ਦਾ ਲਾਲਚ ਹੈ ਕਿ ਮੈਂ ਸੀਐਮ ਬਣਾ ਪੰਜਾਬ ਦਾ, ਔਰ ਉਹਨਾਂ ਨੂੰ ਲਾਲਚ ਸੀਗਾ ਕਿ ਮੈਂ ਸੀਐਮ ਬਣ ਕੇ
ਪੰਜਾਬ ਦੇ ਜਿਹੜੇ ਹਾਲਾਤ ਨੇ ਉਹਨਾਂ ਨੂੰ ਸੁਧਾਰਾਂਗਾ, ਜਿਸ ਕਰਕੇ ਉਹਨਾਂ ਨੇ ਪਾਰਟੀ ਦਾ ਜਿਹੜਾ ਸੀਐਮ ਹੈ ਉਹ ਵੀ ਨਹੀਂ ਐਲਾਨਿਆ ਸੀਗਾ। ਦੇਖੋ ਹਰਕੀਤ, ਜਿਹੜਾ ਪਾਰਟੀ ਦਾ ਹਾਰਨ ਦੀ ਆਪਾਂ ਕਹਿ ਸਕਦੇ ਹਾਂ ਕਿ ਇੱਕ ਤਰੀਕੇ ਨਾਲ ਲੋਕਾਂ ਨੇ ਇਹਨਾਂ ਨੂੰ ਜਿਤਾਇਆ, ਪਰ ਅੰਦਰੋਂ ਇਹ ਪਾਰਟੀ ਹਾਰਨ ਦੀ ਵਜ੍ਹਾ ਇਹੀ ਸੀ ਕਿ ਕੇਜਰੀਵਾਲ ਕੋਈ ਚੰਗਾ ਡਿਸੀਜਨ ਨਹੀਂ ਲੈ ਸਕੇ, ਸੀਐਮ ਵੀ ਅਨਾਊਂਸ ਨਹੀਂ ਕੀਤਾ, ਉਹਦੇ ਕਰਕੇ ਲੋਕ ਜਿਹੜੇ ਅਚੰਭੇ ਦੇ ਵਿੱਚ ਰਹਿ ਗਏ ਵੀ ਇਹ ਹੋ ਕੀ ਰਿਹਾ ਪਾਰਟੀ ਦੇ ਵਿੱਚ, ਕਿਹਨੂੰ ਅਸੀਂ ਵੋਟ ਪਾਈਏ। ਪਰ ਫਿਰ ਵੀ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਫਤਵਾ ਜਾਰੀ ਕੀਤਾ, 4 ਸੀਟਾਂ ਪੰਜਾਬ ਦੇ ਵਿੱਚੋਂ ਇਹਨਾਂ ਨੂੰ ਬੜੀ ਵੱਡੇ ਤਰੀਕੇ ਨਾਲ ਮਿਲੀਆਂ, ਤਾਂ ਉਸ ਤੋਂ ਬਾਅਦ ਜਿਹੜੇ ਆ ਇਹਨਾਂ ਨੂੰ ਫਿਰ ਜਿਹੜੀਆਂ ਸੀਟਾਂ ਮਿਲੀਆਂ ਤੇ ਐਮਐਲਏ ਇਹਨਾਂ ਦੇ ਜਿਹੜੇ ਬਣੇ ਆ, ਜਿਹੜੀ ਅਕਾਲੀ ਦਲ ਆ ਉਹ ਤੀਸਰੇ ਨੰਬਰ ਤੇ ਪਹੁੰਚੀ ਆ, ਆਪੋਜੀਸ਼ਨ ਚ ਆਮ ਆਦਮੀ ਪਾਰਟੀ ਬਣੀ ਆ। ਪੰਜਾਬ ਦੇ ਲੋਕ ਜਿਹੜੇ ਆ ਬੜੀ ਆਪਾਂ ਕਹਿ ਸਕਦੇ ਹਾਂ ਬੜੇ ਸੂਝਵਾਨ ਤੇ ਭੋਲੇ ਭਾਲੇ ਲੋਕ ਆ, ਬੜੀ ਜਲਦੀ ਕੇਜਰੀਵਾਲ ਦੇ ਜ਼ਰੂਰ ਉਹਨਾਂ ਨੇ ਗੱਲਾਂ ਸੁਣੀਆਂ, ਭਾਸ਼ਣ ਸੁਣਿਆ, ਜੋ ਵੀ ਸੀਗਾ, ਪਰ ਲੋਕਾਂ ਨੂੰ ਉਮੀਦ ਇਹ ਸੀ ਕਿ ਚਲੋ ਆਮ ਕਾਂਗਰਸ ਪਾਰਟੀ, ਅਕਾਲੀ ਦਲ ਦਾ ਉਹ ਬੀਜੇਪੀ ਦਾ ਰਾਜ ਦੇਖ ਚੁੱਕੇ ਆ, ਪਰ ਹੁਣ ਆਮ ਆਦਮੀ ਦਾ ਦੇਖਦੇ ਆ। ਪਰ ਉਹ ਸਾਰਾ ਕੁਝ ਜਿਹੜਾ ਲੋਕਾਂ ਦਾ ਇਹਨਾਂ ਨੇ ਜਿਹੜਾ ਆਪਾਂ ਪੰਜਾਬੀ ਕਹਿ ਸਕਦੇ ਬੁਰਾ ਹਾਲ ਹੀ ਕਰ ਦਿੱਤਾ ਪਾਰਟੀ ਨੇ, ਕੇਜਰੀਵਾਲ ਨੇ ਜਿਹੜੀ ਨੀਤੀਆਂ ਹੈਗੀਆਂ ਉਹਦੇ ਕਰਕੇ ਆਮ ਲੋਕ, ਇਹਨਾਂ ਦੇ ਲੀਡਰ ਬੇਸ਼ੱਕ ਟੁੱਟੇ ਨੇ ਜਾਂ ਨਹੀਂ ਟੁੱਟੇ, ਪਰ ਆਮ ਲੋਕਾਂ ਨੂੰ ਬੜਾ ਵੱਡਾ ਇੱਕ ਧੱਕਾ ਲੱਗਿਆ, ਕਿਉਂਕਿ ਪਾਰਟੀ ਤੋਂ ਜੋ ਉਮੀਦਾਂ ਲੋਕਾਂ ਨੂੰ ਸੀਗੀਆਂ ਕਿ ਪੰਜਾਬ ਨਵੇਂ ਰਸਤੇ ਜਾਊਗਾ, ਜਾਂ ਕੇਜਰੀਵਾਲ ਜੋ ਕਹਿੰਦੇ ਸੀ ਦਿੱਲੀ ਦੇ ਵਿੱਚ ਜੋ ਉਹਨਾਂ ਨੇ ਕੀਤਾ, ਪੰਜਾਬ ਸੁਧਾਰ ਹੋਊਗਾ, ਉਹ ਜਿਹਾ ਕੁਛ ਹੋਇਆ ਨਹੀਂ। ਕੇਜਰੀਵਾਲ ਦੀ ਇਹਨਾਂ ਨੀਤੀਆਂ ਕਰਕੇ ਹੀ ਪੰਜਾਬ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਬੜਾ ਇੱਕ ਦੁੱਖ ਸਹਿਣਾ ਪੈ ਰਿਹਾ ਵੀ ਦੇਖੋ ਇੱਕ ਤੀਸਰਾ ਫਰੰਟ ਕੁਛ ਹੋਊਗਾ, ਪਰ ਹੋਇਆ ਨਹੀਂ। ਹੁਣ ਕੇਜਰੀਵਾਲ ਖੁਦ ਸੀਐਮ ਮੰਨਦੇ ਆ ਜਾਂ ਸੀਐਮ ਮੰਨਣਾ ਚਾਹੁੰਦੇ ਸੀ, ਮੈਨੂੰ ਇਹ ਲੱਗਦਾ ਕਿ ਜੇ ਇਹ ਹਾਲਾਤ ਰਹੇ ਤਾਂ ਕੇਜਰੀਵਾਲ ਖੁਦ ਵੀ ਨਹੀਂ ਪੰਜਾਬ ਵਿੱਚੋਂ ਜਿੱਤਣਗੇ ਤੇ ਨਾ ਦਿੱਲੀ ਦੇ ਵਿੱਚ। ਹਾਂ ਅਮਿਤ, ਇੱਕ ਗੱਲ ਹੋਰ ਵੀ ਮੰਨੀ ਜਾ ਰਹੀ ਹੈ ਕਿ ਹੁਣ ਸੁਖਪਾਲ ਖਹਿਰਾ ਤਾਂ ਨਾਰਾਜ਼ ਹੋ ਚੁੱਕੇ ਨੇ, ਉਹ ਨਾਰਾਜ਼ਗੀ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਲੱਬ ਦੇ ਵਿੱਚ ਦਿਖਾਈ ਵੀ, ਤਾਂ ਹੁਣ ਕਿਆਸ ਇਹ ਵੀ ਲਗਾਏ ਜਾ ਰਹੇ ਨੇ ਕਿ ਲੋਕ ਇਨਸਾਫ਼ ਪਾਰਟੀ ਦੇ ਨਾਲ ਜਾ ਕੇ ਰਲ ਸਕਦੇ ਨੇ, ਔਰ ਜਿਹੜੇ 10 MLA ਨੇ ਉਹ ਵੀ ਲੋਕ ਇਨਸਾਫ਼ ਪਾਰਟੀ ਸਿਮਰਨਜੀਤ ਬੈਂਸੋਰਾ ਦੀ ਪਾਰਟੀ ਨੂੰ ਜੁਆਇਨ ਕਰ ਸਕਦੇ ਨੇ। ਇਸ ਬਾਰੇ ਵੀ ਵਿਚਾਰ ਵਟਾਂਦਰਾ ਕਰਾਂਗੇ ਅਮਿਤ, ਲੇਕਿਨ ਇੱਕ ਨਿੱਕੇ ਜਿਹੇ ਵਕਫੇ ਲਈ ਮੈਂ ਫਿਲਹਾਲ ਰੁਕ ਰਿਹਾ, ਔਰ ਵਕਫੇ ਤੋਂ ਬਾਅਦ ਲਵਾਂਗਾ ਇਸੀ ਸਵਾਲ ਦਾ ਜਵਾਬ ਅਮਿਤ ਸ਼ਰਮਾ ਤੋਂ।